संत तेरे मेरे राम राय, संता का संत तेरे संतां दा बन जा तां संत तेरे हो जाने। संतां नूं अपना बनान वास्ते संतां दा बनना है। ताईं साहिब आखदे ने कृपा निधान दयाल मोहे दीजे कर संतन का चेहरा। एक मेरा मनोरथ है वाहिगुरु, सब कोई कोई ना कोई मनोरथ लैके तेरे द्वारे ते आउंदा। किसे दा कोई मनोरथ किसे दा कोई, मेरा भी एक मनोरथ है। पुछया केड़ा प्रभु ए है मनोरथ मेरा, हे प्रभु मेरा मनोरथ ए है कि कृपा निधान दयाल मोहे दीजे कर संतन का चेहरा। हे कृपा निधान वाहिगुरु, हे दयालता दे पुंज मेरे ते रहम कर, मैनू अपने संतां दा चेहरा नौकर बना लो। सेवादार कर लो, कृपा करके मेरे विच गुण कोई नहीं। किसे गुण ते मैं नहीं आखदा भी मेरे विच आ गुण है, इस वास्ते मैनू जरूर इस कम ते ला लो, मैं ठीक करांगा। नहीं ये तुसां कृपा करनी, मोहे निर्गुण को लिहो रलाए, मेरे विच कोई गुण नहीं, मैनू अपनी संगत नाल रला लो। मोहे निर्गुण को लिहो रलाए, नानक आए पया शरण आए, कि मैं तेरी शरण आन पया। मैनू निर्गुण नू मेरे विच कोई गुण नहीं, मैं गुणा तो हीन हां, गुणा तो हां खाली, मेरे उते कृपा कर। कृपा निधान दयाल मोहे दीजे कर संतन का चेहरा। प्राता काल लगो जन चरनी, मेरी बड़ी इच्छा है सवेरे उठा दिन चढ़े, ता दिन दा मैं आरंभ कितों करा। दिन दा आरंभ करा तेरे प्यारियां दे पैरी लग के, इथों मेरे दिन दा आरंभ होवे। जब मेरी जिंदगी विच नवा दिन आवे ता सब तो पहला मैं तेरे प्यारियां दे पैरी लगा। प्राता काल सवेरे सवेरे, प्राता काल लगो जन चरनी, ते फिर निसबासर दर्शन पाव। उस तो बाद फिर कोशिश मेरी ए होवे के निसबासर सवेरे भी शाम नू भी मैं दर्शन करदा रहूं, मेरी गैर हाजरी ना लगे।
जद तेरी संगत जुड़े त मैं हाजिर खड़ोता, जद हाजरी बोले त मैं हाजिर होवा, क्योंकि हाजरा को मेर है। जेड़े हाजिर रहिंदे हन ना उन्हां ते है मेहर, पर हाजरी निरी तन दी ना मन, मन करके हाजर। कलगीधर पातशाह जिस वेले विराजदे सन रात नूं तो चार सिख पहरा दिंदे सन, एक दिन पहरा दे रहे हन, दूरों एक आवाज आई गावण दी, आवाज दाढ़ी सुरीली ते मिठी, मन ललचा गया पहरेदारां दा, भई जे दो पहरा देवन ते दो असी जाके सुनाइए, ते फिर जिस वेले आईए असी पहरा देंगे दो बाकी दे जाके सुन। तो चमां ने मता पका लिया ते दो विचों चले गए। दो चले गए थे, जिस वेले जाके सुनिया ते कंजरी गा रही सी, ओ बड़े पछताए, हा असी क्यों आए, हजूरी दी हाजरी छड के असी वेसवा दा गाना सुनन वास्ते आए, किथे दरगाह दी ड्यूटी, किथे ए पाप। बड़ा गुनाह कर बैठे, बड़ा पाप कीता है, ते साहिबन अंतर जामी खबर नहीं केड़ी सजा देंगे। एक तो ड्यूटी छड़ के आए हाँ, ते आए भी किथे हाँ कंजरी दा गाना सुन। ओ फिर परत के जिस वेले आए गाना बस हो गया, जिस वेले परत के आए ओ ता पछता रहे हन, भई असी क्यों गए, ते जेड़े नहीं सन गए ओ पै सोचन असी पहला चले जांदे। ए ता सुन के आए न ते असी नहीं सुन सके, ये असी पहला चले जांदे ता असी सुन लेंदे। अगले दिन साहब ने दीवान विच सद लिया चवां नूं, क्यों भई पहरेदारो राती पहरे ते कौन कौन सी जी, असी चारे सां, हाजिर कौन सन। तो रो पै पातशाह सां ते असी भी हाजिर, पर साडा मन ललचा गया, साडे कन सानू सुनन दी प्रेरणा करके लै गए, ते असी चले गए सुनन वास्ते, असी गैर हाजिर हो गए, साडी भुल है, पातशाह सानू माफ करो। सह मुस्कुराए कहन लगे, भी तुसी तां हाजिर सी, ए जड़े खड़ोते रहे ना पहरा दिंदे ए गैर हाजिर सन। उन्हें आखिया, पातशाह सी तां गए ही कोई नहीं, असी तां ऐन त्यार बर त्यार तत्पर पहरे ते, बेशक हजूर आवाज दे के पुछदे असी हाजिर हुंदे। ते गरीब नवाज, ए जड़े गए हन इन्हां दी हाजरी ला लई जे, ते असी जड़े पहरा दे रहे सां सानू गैर हाजिर कर दिता जे। साहब ने आखिया, ए जाके पछतांदे रहे, इन्हां दा मन इत्थे रहा, ते तुसी इत्थे खड़ोते पए सोचदे साहो भई असी चले जांदे, तुसी इत्थे खड़ोतियां भी तुहाडी हाजरी उत्थे पई लगदी। इस वास्ते मेरे दरबार मन दी हाजरी, ताइए जिस वेले दौलत खान पठान, नवाब दौलत खान जिदा मोदी खाना साहब चला रहे सन, हजूर ने जिस वेले मोदी खाना छड़िया ते उजाड़ विच जा बैठे, क्योंकि शिकायतां होईयां सन, बई नानक लुटा रहे है, जेड़ा कोई आउंदा बस झोलियां भर के लई जांदा। बाबे ने हट्टी ऐसी अनोखी कीती, एक पूरने पाए,
ਤੇ ਜਿਹੜਾ ਸਾਈਂ ਦੇ ਰੰਗ ਰੱਤਾ ਉਸਦੇ ਰਾਹ ਤੇ ਲੁਟਾਂਦਾ ਉਸਨੂੰ ਕਦੇ ਘਾਟਾ ਪੈਂਦਾ ਹੀ ਨਹੀਂ। ਇਹ ਘਾਟੇ ਉਹਨਾਂ ਨੂੰ ਪੈਂਦੇ ਹਨ ਜਿਹੜੇ ਉਸਦੇ ਰਾਹ ਤੇ ਖਰਚ ਨਹੀਂ ਸਕਦੇ। ਇਹ ਪੂਰਨੇ ਪਾਉਣੇ ਸਨ, ਹੱਟੀ ਤੇ ਬੈਠੇ, ਤਕੜੀ ਬੇਸ਼ੱਕ ਹੱਥ ਵਿੱਚ ਹੈ ਪਰ ਮਗਰ ਵੱਟਾ ਕੋਈ ਨਹੀਂ। ਕਿਉਂ ਬਈ ਕੀ ਲੈਣੇ ਜੀ? ਚੌਲ ਲਿਆ ਬਈ ਬਾਲਾ, ਪਿੱਛੋਂ ਮਰਦਾਨਾ ਵੀ ਆ ਗਿਆ ਸੀ ਪਰ ਪਹਿਲੇ ਬਾਲਾ ਸੀ। ਲਿਆ ਬਾਲਾ ਚੌਲ, ਸੱਤ ਵਚਨ। ਮਾਲੇ ਨੇ ਚੌਲਾਂ ਦਾ ਤੋੜਾ ਅੱਗੇ ਰੱਖਿਆ, ਸਾਹਿਬ ਨੇ ਵਿੱਚੋਂ ਤਕੜੀ ਭਰੀ, ਕਰ ਬਈ ਪੱਲਾ। ਨਾ ਕੋਈ ਵੱਟਾ, ਨਾ ਤਕੜੀ ਨੂੰ ਚੁੱਕਿਆ, ਨਾ ਤੋਲਿਆ। ਬਈ ਤੋਲ ਕੇ ਉਹ ਦੇਵੇ ਜਿਸਨੇ ਗਿਣ ਕੇ ਪੈਸੇ ਲੈਣੇ ਹੋਣ। ਜਿਹਨੇ ਪੈਸੇ ਲੈਣੇ ਹੀ ਨਹੀਂ, ਜਿਹਨੇ ਦੇਣਾ ਹੀ ਦੇਣਾ, ਜਿੰਨਾ ਚਿਰ ਉਹਨੇ ਪੱਲਾ ਚੁੱਕਿਆ ਨਹੀਂ, ਸਾਹਿਬ ਉਸੇ ਤਰ੍ਹਾਂ ਤਕੜੀ ਦਾ ਛਾਬਾ ਭਰ ਭਰ ਕੇ ਪਾਈ ਗਏ। ਕੈਸਾ ਅਨੋਖਾ ਹੱਟੀ ਅੱਲ। ਤਾਈਂ ਆਖਿਆ ਜਿੱਤ ਦਿਨ ਬਾਬੇ ਨਾਨਕ ਨੇ ਸੁਲਤਾਨਪੁਰੇ ਹੱਟ ਪਾਈ। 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 ਦੇਵਤਿਆਂ ਦੀ ਸੈਨਾ ਅਰਸ਼ੋਂ ਭਜ ਭਜ ਵੇਖਣ ਆਈ। ਦੇਵਤਿਆਂ ਦੀ ਸੈਨਾ ਅਰਸ਼ੋਂ ਭਜ ਭਜ ਵੇਖਣ ਆਈ। ਦੇਵਤਿਆਂ ਦੀ ਸੈਨਾ ਅਰਸ਼ੋਂ ਬਾਬੇ ਨਾਨਕ ਨੇ ਸੁਲਤਾਨਪੁਰੇ ਹੱਟ ਪਾਈ। ਤੇ ਫਿਰ ਲੱਗੀਆਂ ਹੋਣ ਸ਼ਿਕਾਇਤਾਂ, ਨਵਾਬ ਸਾਹਿਬ ਨਾਨਕ ਨੇ ਮੋਦੀ ਖਾਨਾ ਉਜਾੜ ਦਿੱਤਾ, ਲੁਟਾ ਦਿੱਤਾ, ਕੱਖ ਨਹੀਂ ਛੱਡਿਆ ਬਾਕੀ। ਅਜੇ ਵਕਤ ਹੈ, ਸੰਭਾਲ ਲਓ, ਹਿਸਾਬ ਕਰ ਲਓ। ਤਾਂ ਨਵਾਬ ਨੇ ਸੱਦਿਆ ਜੈਰਾਮ ਨੂੰ। ਪਾਈਆ ਜੈਰਾਮ ਗਿਆ ਤੇ ਨਵਾਬ ਨੇ ਆਖਿਆ, ਜੈਰਾਮ ਜੀ ਹਿਸਾਬ ਕਰ ਲਈਏ, ਕਿਉਂਕਿ ਸ਼ਿਕਾਇਤਾਂ ਬਹੁਤ ਆ ਰਹੀਆਂ। ਸੁਣਿਆ ਜੈਰਾਮ ਜੀ ਨੇ ਵੀ ਸੀ ਕਿ ਕਿਸੇ ਤੋਂ ਪੈਸੇ ਲੈਂਦੇ ਹੀ ਨਹੀਂ, ਬਸ ਜਿਹੜਾ ਆਣ ਕੇ ਪੱਲਾ ਵਿਛਾਉਂਦਾ ਹੈ ਉਹਦੀ ਝੋਲੀ ਭਰ ਦਿੰਦੇ। ਤੇ ਹੁਣ ਨਾਨਕ ਨੂੰ ਸਮਝਾਵੇ ਕੌਣ? ਜੇ ਜਰਾ ਕੁ ਮਨ ਵਿੱਚ ਆਈ ਵੀ ਸੀ ਤਾਂ ਨਾਨਕੀ ਨੇ ਹੱਥ ਤਾਂ ਜੋੜੇ, ਜੀ ਤੁਸੀਂ ਕੁਛ ਨਾ ਕਹਿਣਾ, ਤੁਸੀਂ ਉਹਨਾਂ ਦੇ ਰੰਗ ਵੇਖੋ। ਤੋ ਜਿਸ ਵੇਲੇ ਨਵਾਬ ਨੇ ਆਖਿਆ ਹਿਸਾਬ ਕਰ ਲਈਏ, ਜੈਰਾਮ ਨੇ ਸੋਚਿਆ ਵੀ ਜੋ ਕੁਝ ਪਾਉਣਾ ਪਏਗਾ ਪੱਲੋਂ ਪਾ ਦਿਆਂਗਾ। ਪਰ ਜਿਸ ਵੇਲੇ ਕੀਤਾ ਹਿਸਾਬ, ਕਿਤਨੇ ਸੌ ਰੁਪਈਆ ਗੁਰੂ ਨਾਨਕ ਦਾ ਵਾਧਾ ਨਿਕਲਿਆ।
ਨਵਾਬ ਬੜਾ ਖੁਸ਼ ਹੋਇਆ। ਮੈਂ ਤੇ ਸੁਣਿਆ ਸੀ ਮੋਦੀ ਖਾਨਾ ਲੁਟਾ ਦਿੱਤਾ ਹੈ, ਪਰ ਇਹ ਤਾਂ ਬੜਾ ਵਾਧਾ ਹੋਇਆ। ਖੂਬ ਕੰਮ ਚਲਾਓ ਇਸੇ ਤਰ੍ਹਾਂ। ਬਾਬੇ ਆ ਕਿਹਾ ਹੁਣ ਬਸ ਅਸੀਂ ਲੇਖਾ ਨਾ ਕਿਸੇ ਨੂੰ ਦੇਣਾ, ਨਾ ਕਿਸੇ ਦਾ ਲੇਖਾ ਲੈਣਾ। ਲੇਖਾ ਕਿਸੇ ਨੂੰ ਦੇਣਾ ਨਹੀਂ ਤੇ ਕਿਸੇ ਦਾ ਲੇਖਾ ਪੁੱਛਣਾ ਨਹੀਂ, ਬਖਸ਼ ਦੇਣਾ। ਇਸ ਵਾਸਤੇ ਨਵਾਬ ਸਾਹਿਬ ਹੁਣ ਮੋਦੀ ਖਾਨਾ ਕਿਸੇ ਹੋਰ ਨੂੰ ਦਿਓ। ਹਜ਼ੂਰ ਜਾ ਬੈਠੇ ਉਜਾੜ ਵਿੱਚ, ਤਾਂ ਨਵਾਬ ਦਰਸ਼ਨ ਕਰਨ ਵਾਸਤੇ ਆਇਆ। ਕੁਛ ਕਲੇਜੇ ਤੇ ਚੋਟ ਪਈ ਕਿ ਸੱਚਮੁੱਚ ਕਿਸੇ ਤੋਂ ਪੈਸੇ ਨਹੀਂ ਸੀ ਲੈਂਦਾ, ਝੋਲੀਆਂ ਭਰੀ ਜਾਂਦਾ ਸੀ ਤੇ ਫਿਰ ਇਤਨਾ ਵਾਧਾ ਕਿਵੇਂ ਹੋ ਗਿਆ। ਇਸ ਖਿਆਲ ਨਾਲ ਦਰਸ਼ਨ ਕਰਨ ਵਾਸਤੇ ਆਇਆ ਵੀ ਕਿ ਜਾਣੀਏ ਕੋਈ ਗੋਦੜੀ ਦਾ ਲਾਲ ਹੋਵੇ, ਕੋਈ ਵਲੀ ਅੱਲਾ ਹੋਵੇ, ਕਿਉਂਕਿ ਹੁਣ ਜਿਸ ਵੇਲੇ ਵਾਧਾ ਨਿਕਲਿਆ ਤਾਂ ਸਿਫਤਾਂ ਕਰਨ ਵਾਲੇ ਵੀ ਬਹੁਤ ਆ ਗਏ। ਬਾਬੇ ਨੇ ਜਿਸ ਵੇਲੇ ਉਪਦੇਸ਼ ਕੀਤਾ ਤਾਂ ਹਜ਼ੂਰ ਦੇ ਉਪਦੇਸ਼ ਤੋਂ ਇਹ ਪ੍ਰਤੀਤ ਹੋਇਆ ਵੀ ਹਿੰਦੂ ਮੁਸਲਮਾਨ ਕੁੱਲ ਦਾ ਸਾਂਝ ਹੈ। ਤਾਂ ਨਵਾਬ ਸਾਹਿਬ ਨੇ ਪਰਖਣ ਵਾਸਤੇ ਕਿ ਸੱਚਮੁੱਚ ਜੈਸਾ ਉਪਦੇਸ਼ ਕਰ ਰਹੇ ਹਨ ਅਮਲ ਵੀ ਵੈਸਾ ਹੈ, ਹਿੰਦੂ ਮੁਸਲਮਾਨ ਵਿੱਚ ਕੋਈ ਫਰਕ ਨਹੀਂ ਜਾਣਦੇ, ਆਖਣ ਲੱਗਾ ਨਾਨਕ ਜੇ ਹਿੰਦੂ ਮੁਸਲਮਾਨ ਵਿੱਚ ਕੋਈ ਫਰਕ ਨਹੀਂ ਤਾਂ ਮੈਂ ਨਮਾਜ਼ ਪੜ੍ਹਨ ਚੱਲਿਆ, ਤੁਸੀਂ ਵੀ ਮੇਰੇ ਨਾਲ ਚੱਲੋ। ਬਾਬੇ ਆਖਿਆ ਮੈਂ ਚੱਲਦਾ ਹਾਂ ਨਵਾਬ ਤੇਰੇ ਨਾਲ ਨਮਾਜ਼ ਪੜ੍ਹਨ ਵਾਸਤੇ ਚੱਲਦਾ ਹਾਂ, ਪਰ ਪੜ੍ਹਾਂਗਾ ਤਾਂ ਜੇ ਤੂੰ ਰੱਬ ਅੱਗੇ ਨਮਾਜ਼ ਪੜ੍ਹੇਗਾ, ਤੇ ਜੇ ਤੂੰ ਰੱਬ ਅੱਗੇ ਨਮਾਜ਼ ਨਾ ਪੜ੍ਹੀ ਤੇ ਮੈਂ ਨਹੀਂ ਖੜੋਵਾਂਗਾ। ਨਵਾਬ ਨੇ ਆਖਿਆ ਮੈਂ ਰੱਬ ਅੱਗੇ ਹੀ ਨਮਾਜ਼ ਪੜ੍ਹਦਾ, ਸਾਡੇ ਮਤ ਵਿੱਚ ਕੋਈ ਮੂਰਤੀ ਨਹੀਂ। ਅਸੀਂ ਨਿਰੋਲ ਰੱਬ ਦੇ ਉਪਾਸ਼ਿਕ, ਰੱਬ ਨੂੰ ਪੂਜਣ ਵਾਲੇ ਹਾਂ। ਹਿੰਦੂਆਂ ਵਾਂਗੂ ਸਾਡੇ 33 ਕਰੋੜ ਦੇਵਤੇ ਨਹੀਂ, ਸਾਡਾ ਬਸ ਇੱਕੋ ਅੱਲਾ ਹੈ। ਉਸੇ ਦੀ ਹਜ਼ੂਰੀ ਵਿੱਚ ਖੜੋ ਕੇ ਅਸੀਂ ਨਮਾਜ਼ ਪੜ੍ਹਦੇ ਹਾਂ, ਤੇ ਨਾਨਕ ਤੂੰ ਕਿਵੇਂ ਆਖ ਦਿੱਤਾ ਵੀ ਰੱਬ ਅੱਗੇ ਨਮਾਜ਼ ਪੜ੍ਹੇਗਾ ਤਾਂ ਮੈਂ ਖੜੋਵਾਂਗਾ। ਬਾਬੇ ਆਖਿਆ ਬਸ ਐਵੇਂ ਹੀ ਆਖਿਆ, ਤਾਂ ਫਿਰ ਚਲੋ ਚੱਲੀਏ। ਹਜ਼ੂਰ ਉੱਠ ਕੇ ਨਾਲ ਤੁਰ ਪਏ। ਜੈਰਾਮ ਜੀ ਘਬਰਾ ਗਏ। ਮੋਦੀ ਖਾਨੇ ਦੀ ਗੱਲ ਤਾਂ ਕੋਈ ਨਹੀਂ ਸੀ, 1000-2 ਜੇ ਘਾਟਾ ਵੀ ਪੈ ਜਾਂਦਾ ਤੇ ਮੈਂ ਭਰ ਦਿੰਦਾ, ਪਰ ਨਾਨਕ ਤੁਰ ਪਿਆ ਨਮਾਜ਼ ਪੜ੍ਹਨ ਵਾਸਤੇ। ਇਹ ਤਾਂ ਨਵਾਬ ਚਕਮਾ ਦੇ ਕੇ ਨਾਲ ਲੈ ਗਿਆ ਤੇ ਇੰਜ ਇਹ ਮੁਸਲਮਾਨ ਕਰ ਲਏਗਾ, ਸਾਡਾ ਤਾਂ ਕਰਮ ਨਹੀਂ ਨਮਾਜ਼ ਪੜ੍ਹਨੀ, ਇਹ ਤਾਂ ਮੁਸਲਮਾਨਾਂ ਦਾ ਕੰਮ। ਤੇ ਉਹ ਉੱਠ ਕੇ ਨਾਲ ਤੁਰ ਪਏ ਹਨ। ਗਾਬਰ ਕੇ ਜਿਸ ਵੇਲੇ ਜੈਰਾਮ ਜੀ ਘਰ ਆਏ, ਨਾਨਕੀ ਨੇ ਪੁੱਛਿਆ ਕਿਉਂ ਕੀ ਗੱਲ ਹੈ, ਘਬਰਾਏ ਹੋਏ ਹੋ? ਆਖਿਆ ਮੋਦੀ ਖਾਨੇ ਵਿੱਚ ਤਾਂ ਵਾਧਾ ਨਿਕਲਿਆ, ਮੈਂ ਆਖਦੀ ਸਾਨਾ, ਪਰ ਇੱਕ ਹੋਰ ਘਾਟਾ ਪੈਣ ਲੱਗ ਗਈ, ਉਸ ਤੋਂ ਵੀ ਵੱਡਾ। ਪੁੱਛਿਆ ਕਿਹੜਾ? ਅਖੇ ਨਾਨਕ ਨਮਾਜ਼ ਪੜ੍ਹਨ ਗਿਆ। ਨਾਨਕੀ ਨੇ ਆਖਿਆ ਭੁੱਲ ਦੇ, ਪੜ੍ਹਨ ਨਹੀਂ ਗਿਆ, ਪੜ੍ਹਾਉਣ ਗਿਆ ਹੋਵੇਗਾ। ਤਸੱਲੀ ਰੱਖੋ, ਤੁਸੀਂ ਵਾਰ ਵਾਰ ਕਿਉਂ ਘਬਰਾ ਜਾਂਦੇ ਹੋ? ਇੱਕ ਵਾਰੀ ਨਹੀਂ ਜੇ ਦੇਖ ਲਿਆ ਵੀ ਦਿਨ ਰਾਤ ਲੁਟਾਉਂਦੇ ਆ, ਮੋਦੀ ਖਾਨੇ ਵਿੱਚ ਵਾਧਾ ਹੀ ਵਾਧਾ ਰਿਹਾ, ਘਾਟਾ ਪਿਆ ਅਖੇ ਨਹੀਂ, ਤਾਂ ਫਿਰ ਕੋਈ ਚਿੰਤਾ ਨਾ ਕਰ, ਜਾਓ ਦੇਖੋ ਔਰ ਦੇਖ ਕੇ ਮੈਨੂੰ ਵੀ ਆਣ ਦੱਸੋ ਵੀ ਕੀ ਕੌਤਕ ਹੋਇਆ ਉੱਥੇ, ਕੋਈ ਨਾ ਕੋਈ ਜ਼ਰੂਰ ਗੱਲ ਹੋਵੇਗੀ। ਜਾ ਕੇ ਕੀ ਤੱਕਿਆ, ਜਮਾਤ ਖੜੋਤੀ ਹੈ, ਅੱਗੇ ਕਾਜੀ ਹੈ, ਨਾਲ ਨਵਾਬ ਖੜੋਤਾ ਹੈ, ਨਮਾਜ਼ ਪੜ੍ਹ ਰਹੇ ਹਨ ਪਰ ਸਾਹਿਬ ਬੈਠੇ ਹਨ, ਨਹੀਂ ਖੜੋਤੇ। ਜਿਸ ਵੇਲੇ ਨਮਾਜ਼ ਹੋ ਚੁੱਕੀ ਤੇ ਨਵਾਬ ਨੇ ਆਖਿਆ ਨਾਨਕ ਇਸ ਸ਼ਰਤ ਤੇ ਆਏ ਸਾਹਿਬ ਵੀ ਚੱਲ ਕੇ ਨਮਾਜ਼ ਪੜ੍ਹਾਂਗੇ ਪਰ ਤੁਸੀਂ ਖੜੋਤੇ ਨਹੀਂ। ਅਖੇ ਨਾਲ ਇਹ ਵੀ ਤਾਂ ਸ਼ਰਤ ਸੀ ਨਾ ਬਈ ਰੱਬ ਅੱਗੇ ਪੜ੍ਹੇਗਾ ਤਾਂ ਖੜੋਵਾਂਗੇ।
ਤੇ ਮੈਂ ਰੱਬ ਅੱਗੇ ਨਮਾਜ਼ ਨਹੀਂ ਪੜ੍ਹੀ ਆਖਣ ਲੱਗੇ ਕੋਈ ਨਾ ਕਿਵੇਂ ਆਖਦੇ ਹੋ ਮੈਂ ਰੱਬ ਅੱਗੇ ਨਮਾਜ਼ ਨਹੀਂ ਪੜ੍ਹੀ ਬਾਬੇ ਨੇ ਆਖਿਆ ਮੈਂ ਤੇਰਾ ਮਨ ਜੋ ਜਾਣਦਾ ਮੱਥਾ ਠੋਕੇ ਜ਼ਮੀਂ ਤੇ ਦਿਲ ਉੱਡੇ ਅਸਮਾਨ ਘੋੜੇ ਕਾਬਲ ਖਰੀਦਦਾ ਦੌਲਤ ਖਾਨ ਪਠਾਨ ਨਮਾਜ਼ ਪੜ੍ਹਦਿਆਂ ਮਨ ਵਿੱਚ ਤਾਂ ਸੀ ਕਿ ਕਾਬਲੋਂ ਘੋੜੇ ਖਰੀਦਣੇ ਹਨ ਛੇਤੀ ਨਮਾਜ਼ ਮੁੱਕੇ ਤਾਂ ਬੰਦਾ ਭੇਜਾ ਜਿਸ ਵੇਲੇ ਇਹ ਬਾਬੇ ਨੇ ਬਚਨ ਕੀਤੇ ਨਵਾਬ ਦੇ ਚੋਟ ਪਈ ਵੀ ਗੱਲ ਤਾਂ ਸੱਚੀ ਹੈ ਸ਼ਰਮ ਨਾਲ ਅੱਖਾਂ ਨੀਵੀਆਂ ਹੋ ਗਈਆਂ ਨਾਨਕ ਤੂੰ ਤਾਂ ਮਨਾਂ ਦੀਆਂ ਜਾਣਨਾ ਪਰ ਅੱਛਾ ਮੈਂ ਤਾਂ ਝੂਠਾ ਸਹੀ ਮੈਂ ਨਮਾਜ਼ ਨਹੀਂ ਪੜ੍ਹੀ ਰੱਬ ਅੱਗੇ ਮੇਰੇ ਮਨ ਵਿੱਚ ਠੀਕ ਘੋੜਿਆਂ ਦਾ ਲਾਲਚ ਰਿਹਾ ਪਰ ਕਾਜ਼ੀ ਸਾਹਿਬ ਜੋ ਖਲੋਤੇ ਸਨ ਇਹ ਬਾਬੇ ਆਖਿਆ ਇਹ ਕਿੱਥੇ ਰੱਬ ਅੱਗੇ ਨਮਾਜ਼ ਪੜ੍ਹ ਰਿਹਾ ਸੀ ਇਹਦੇ ਘਰ ਵਿੱਚ ਤਾਂ ਇੱਕ ਘੋੜੀ ਹੈ ਔਰ ਉਹਨੇ ਦਿੱਤੀ ਆ ਵਛੇਰੀ ਉਹ ਹੈ ਛੋਟੀ ਜਿਹੀ ਘਰ ਵਿੱਚ ਹੈ ਇੱਕ ਟੋਆ ਇਹ ਨਮਾਜ਼ ਪੜ੍ਹਦਾ ਰਿਹਾ ਤੇ ਮਨ ਵਿੱਚ ਸੋਚਦਾ ਰਿਹਾ ਬਈ ਵਛੇਰੀ ਨੂੰ ਬੰਨ ਕੇ ਨਹੀਂ ਆਇਆ ਕਿਤੇ ਟੋਏ ਵਿੱਚ ਨਾ ਪੈ ਜਾਵੇ ਕਿਉਂ ਕਾਜੀ ਫਿਰ ਤਾਂ ਕਾਜੀ ਚਰਨਾਂ ਤੇ ਡਿੱਗ ਪਿਆ ਬਾਬੇ ਆਖਿਆ ਜਿੰਨਾ ਚਿਰ ਮਨ ਹਾਜ਼ਰ ਨਾ ਹੋਵੇ ਨਮਾਜ਼ ਕੋਈ ਨਾ ਮਨ ਦੇਸਾਂ ਦਸਾਂਤਰਾਂ ਵਿੱਚ ਭਟਕਦਾ ਹੋਵੇ ਮਨ ਉੱਡਿਆ ਫਿਰੇ ਤੇ ਤਨ ਨੂੰ ਸਜ਼ਾ ਦਿੱਤੀ ਹੈ ਬਈ ਬਣ ਕੇ ਬਹਾ ਲਿਆ ਤਾਂ ਕਿਹੜੀ ਆਖਰ ਆ ਗਈ ਨਹੀਂ ਤਨ ਵੀ ਹਾਜ਼ਰ ਹੋਵੇ ਤੇ ਮਨ ਵੀ ਹਾਜ਼ਰ ਹੋਵੇ ਇੱਥੇ ਮਨ ਦੀਆਂ ਹਾਜ਼ਰੀਆਂ ਲੱਗਦੀਆਂ ਨੇ ਸਾਧ ਸਿੰਘ ਬੋਲੋ ਸ੍ਰੀ ਵਾਹ ਮਨ ਨੂੰ ਹਾਜ਼ਰ ਰੱਖਣਾ ਮਨ ਇਹ ਮਨ ਐਵੇਂ ਨਹੀਂ ਜੇ ਰਹਿ ਸਕਦਾ ਬਾਬਾ ਜੀ ਆਖਦੇ ਸਨ ਇਹਨੂੰ ਦੇ ਹੀ ਦਿਓ ਇਹ ਜਿੰਨਾ ਚਿਰ ਤੁਹਾਡੇ ਕੋਲ ਰਹੇਗਾ ਇਹਨੇ ਕੋਈ ਨਹੀਂ ਟਿਕਣਾ ਇਹ ਮਨ ਸੌਂਪ ਦਿਓ ਇਹ ਮਨ ਦੇ ਦਿਓ ਮਨ ਦਾ ਸੌਦਾ ਕਰ ਲਓ ਕਿਹਦੇ ਨਾਲ ਸੌਦਾ ਕਰੀਏ ਮਨ ਦਾ ਕੌਣ ਲਵੇ ਮਨ ਤੇ ਮਨ ਦੇ ਬਦਲੇ ਕੀ ਦੇਵੇਗਾ ਸਾਹਿਬ ਆਖਜਨ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ ਤੂੰ ਸੰਤਾਂ ਦਾ ਹੋ ਜਾਏ ਤਾਂ ਸੰਤ ਤੇਰੇ ਹੋ ਜਾਣੇ ਇਹ ਗੰਢ ਪੈ ਜਾਏਗੀ ਭਾਈ ਸਾਹਿਬ ਨੰਦ ਲਾਲ ਨੇ ਆਖਿਆ ਸਿਰ ਸਿਰ ਸੌਦਾ ਹੋਇਆ ਇਹ ਸਿਰੇ ਦਾ ਸੌਦਾ ਹੈ ਇਹ ਸਿਰ ਸਿਰ ਦਾ ਸੌਦਾ ਹੈ ਇਸ ਤੋਂ ਵੱਡਾ ਸੌਦਾ ਫਿਰ ਹੋਰ ਕੋਈ ਨਹੀਂ ਇਹ ਸੌਦਾ ਜਿਸਨੇ ਕੀਤਾ ਹੈ ਉਹ ਰੰਗਿਆ ਗਿਆ ਉਸਦਾ ਭਉ ਚੁੱਕ ਗਿਆ ਉਸਦਾ ਭਰਮ ਮਰ ਗਿਆ ਹੈ ਉਹ ਸਦਾ ਵਾਸਤੇ ਜੀ ਉੱਠਿਆ ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ ਸਾਹਿਬ ਆਖਦੇ ਨੇ ਮੇਰੀ ਗੰਢ ਪਾ ਦਿਓ ਗਰੀਬ ਨਵਾਜ ਪ੍ਰਾਤਾ ਕਾਲ ਲਗਾਉ ਜਨ ਚਰਨੀ ਨਿਸਬਾਸਰ ਦਰਸ਼ਨ ਪਾਵਾਂ ਤਨ ਮਨ ਅਰਪ ਕਰਾਂ ਜਨ ਸੇਵਾ ਇਹ ਨਿਰਾ ਮਨ ਹੀ ਨਹੀਂ ਮੈਂ ਤਨ ਵੀ ਨਾਲ ਅਰਪਦਾ ਨਿਰਾ ਮਨ ਨਹੀਂ ਦਿੰਦਾ ਨਾਲ ਤਨ ਵੀ ਦਿੰਦਾ ਤਨ ਮਨ ਅਰਪਣ ਕਰਕੇ ਤੇ ਫਿਰ ਮੈਂ ਸੇਵਾ ਕਰਾਂ ਮਨ ਨਾਲ ਤਾਂ ਸੇਵਾ ਇਹ ਕਰਾਂ ਕਿ ਕਦੀ ਬੇਮੁੱਖ ਨਾ ਹੋਵਾਂ ਸਦਾ ਸਨਮੁਖ ਰਹਾਂ ਤੇ ਤਨ ਦੀ ਸੇਵਾ ਇਹ ਹੈ ਵੀ ਜੋ ਆਖਣ ਸਤ ਬਚਨ ਨਾ ਹੀਲ ਨਾ ਹੁਜਤ ਨਾ ਦਲੀਲ ਨਾ ਸਿਆਣਪ ਕੁਛ ਨਾ ਬਸ ਜੋ ਆਖਣ ਸਤ ਬਚਨ ਇਹ ਸੇਵਾ ਹੈ ਤਨ ਦੀ ਤੇ ਇਹ ਸੇਵਾ ਹੈ ਮਨ ਦੀ ਕਿ ਮਨ ਕਦੀ ਬੇਮੁੱਖ ਨਾ ਹੋਵੇ ਮਨ ਸਦਾ ਹਾਜ਼ਰ ਰਹੇ ਤਨ ਮਨ ਅਰਪ ਕਰੋ ਜਨ ਸੇਵਾ ਰਸਨਾ ਹਰ ਗੁਣ ਗਾਵਾਂ ਕਿਉਂਕਿ ਹੁਣ ਤਾਂ ਤਨ ਵੀ ਤੇਰਾ ਹੋਇਆ ਤੇ ਮਨ ਵੀ ਤੇਰਾ ਹੋਇਆ ਸਭ ਕੁਝ ਹੀ ਤੇਰਾ ਹੋਇਆ ਇਹ ਸਰੀਰ ਦਾ ਅੰਗ ਅੰਗ ਤੇਰਾ ਹੋਇਆ ਇਹ ਸਾਰੇ ਅੰਗ ਤੇਰੇ ਲੇਖੇ ਕਿਵੇਂ ਨਾ ਲੱਗਣ ਸਾਹਿਬ ਆਖਦੇ ਨੇ ਜੇ ਇਹ ਗੰਢ ਪੈ ਜਾਏ ਤਾਂ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ
ਜਿਨ੍ਹਾਂ ਦੀ ਗੰਢ ਪਈ ਹੈ ਫਿਰ ਉਹਨਾਂ ਨੂੰ ਜਮ ਆਇਆ ਨੇੜੇ ਅਖੇ ਕੋਈ ਨਾ ਤੇਰੇ ਸੇਵਕ ਕੋ ਬਹੁ ਕਿਛ ਨਾ ਤੇਰੇ ਸੇਵਕ ਕੋ ਬਹੁ ਕਿਛ ਨਾਹੀ ਕੀਰਤਨ ਸਮਾਪਤੀ ਬੁੱਲਾਂ ਚੁੱਕਾਂ ਬਖਸ਼ਣੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ